ਬਿਸਮਿਲ੍ਲਾਹਿ ਰਹਿਮਾਨ ਰਹੀਮ। ਅੱਲਾਹ ਪਾਕ ਦੇ ਕਰਮ ਔਰ ਸ਼ੁਕਰ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਵਲਾਗ। ਅਤੇ ਅਸੀਂ ਉੱਠਿਆ ਸੁਬੋ ਅਤੇ ਦਰ ਵਗੈਰਾ ਕੱਢ ਲਈ, ਕੱਢ ਛੱਡ ਕੇ ਅਤੇ ਵੇਖਿਆ ਤਾਂ ਰਾਤ ਨੂੰ ਵੀ ਕਾਰੀਗਰ ਇੱਥੇ ਰਹਿਣ, ਕਿਉਂਕਿ ਕੰਮ ਖਤਮ ਨਹੀਂ ਹੋਇਆ। ਸਿਸਟਮ ਦੱਸ ਕੇ ਵੀ ਤਾਂ ਇਹਦੇ ਥੋੜ੍ਹਾ ਕੰਮ ਰਹਿ ਗਏ ਅਤੇ ਹੁਣ ਲੱਗੇ ਹਨ ਕੰਮ 'ਤੇ। ਤੁਹਾਨੂੰ ਬਾਹਰ ਲੈ ਕੇ ਜਾਂਦੇ ਹਾਂ ਤਾਂ ਮੇਰੀ ਅੱਜ ਜਿਸ ਤਰ੍ਹਾਂ ਉਹ ਸਟੈਂਡ ਵਗੈਰਾ ਲਾਉਣ ਦੇ, ਉਹ ਸਾਰਾ ਤੁਹਾਨੂੰ ਚੈੱਕ ਕਰਵਾਉਣ ਦੇ, ਉਹ ਕਨੈਕਸ਼ਨ ਵਗੈਰਾ ਕਰਨ ਦੇ। ਅਤੇ ਚੱਲਦੇ ਹਾਂ ਬਾਹਰ ਅਤੇ ਮਜ਼ੀਦ ਤੁਹਾਨੂੰ ਚੈੱਕ ਕਰਵਾਉਂਦੇ ਹਾਂ ਕਿੱਥੇ ਉਹ ਕੰਮ ਕਰ ਰਹੇ। ਪੈਨਲ ਪਿਛਲੇ ਵਲੋਗ 'ਚ ਤੁਹਾਨੂੰ ਚੈੱਕ ਕਰਾਇਆ ਜੀ, ਸਿੰਗਲ ਸਿੰਗਲ ਉਹਨੇ ਪੈਨਲ ਲਾ ਕੇ ਸੈੱਟ ਕੀਤੇ ਜੀ ਸਟੈਂਡ, ਅਤੇ ਡਬਲ ਪੈਨਲ ਲਾ ਕੇ ਇਹ ਪਿੱਛੇ ਲੱਗੇ ਹਨ। ਠੀਕ ਹੈ ਜੀ, ਸੁਬੋ ਸੁਬੋ ਜੀ ਮੈਂ ਤੁਹਾਨੂੰ ਚੈੱਕ ਕਰਵਾਉਂਦਾ, ਧੁੰਦ ਵੀ ਹੈ ਥੋੜ੍ਹੀ ਥੋੜ੍ਹੀ ਹੈ, ਸੂਰਜ ਨਿਕਲਦਾ ਪਿਆ, ਥੋੜ੍ਹੀ ਥੋੜ੍ਹੀ ਧੁੰਦ ਵੀ ਹੈ। ਅਤੇ ਦੂਸਰੀ ਸਾਈਡ ਤੋਂ ਚੈੱਕ ਕਰਵਾਉਂਦੇ ਉਹਦੇ ਜ਼ਿਆਦਾ ਹੈ। ਅਤੇ ਸੁਬੋ ਸੁਬੋ ਹੀ ਉਹਨਾਂ ਕੰਮ ਸ਼ੁਰੂ ਕੀਤਾ, ਕਿਉਂਕਿ ਰਾਤ ਹੀ ਉਹਨੇ ਇੱਥੇ ਸਟੇਅ ਕੀਤਾ, ਕੰਮ ਜੇ ਕਾਫੀ ਰਹਿੰਦਾ। ਇਹ ਚੈੱਕ ਕਰਨਾ ਸਾਈਡ ਜੀ ਧੁੰਦ ਹੈ ਜੀ, ਬਿਲਕੁਲ ਹੁਣ ਸੂਰਜ ਨਿਕਲਿਆ, ਤੁਸੀਂ ਵੇਖ ਸਕਦੇ ਹੋ। ਉਹਨਾਂ ਐਡਜਸਟਮੈਂਟ ਇਸ ਤਰ੍ਹਾਂ ਹੀ ਕੀਤੀ ਹੈ ਕਿ ਬਿਲਕੁਲ ਸੂਰਜ ਨਿਕਲਦਾ ਜਾਏ ਨਾ ਅਤੇ ਇਹ ਸਟਾਰਟ ਹੋ ਜਾਣ। ਅਤੇ ਇੱਕ ਇਹ ਸਟੈਂਡ ਲੱਗੇ, ਇੱਕ ਇਹ ਲੱਗਿਆ, ਬਾਕੀ ਕੋਈ ਸਿੰਗਲ ਰਹਿ ਗਿਆ। ਇੱਥੇ ਫਿਰ ਐਡਜਸਟ ਕਰਨ ਦੀ ਫਿਰ ਜਗ੍ਹਾ ਚੇਂਜ ਕਰ ਲੈਣ ਦੇ ਆਪਾਂ ਮੈਸ਼ ਕਰਕੇ। ਅਤੇ ਇਸ ਲੋਕ ਜਿਹੜੀ ਹੈ ਇਸ ਤਰ੍ਹਾਂ ਬਣਨ ਦੀ ਦੱਸ ਕੇ ਵੀ ਦਾ ਸਿਸਟਮ। ਬਾਕੀ ਮੇਰੀ ਥੱਲੇ ਚੱਲਦੇ ਹਾਂ ਜਿੱਥੇ ਉਹ ਕੰਮ ਸਟਾਰਟ ਕੀਤੇ, ਉਹਨੂੰ ਚੈੱਕ ਕਰਾਉਂਦੇ ਹੈਗੇ। ਬਾਹਰ ਡੀ ਪੀ ਬੋਕਸ ਵਗੈਰਾ ਲਾਏ ਨੇ, ਇਹ ਚੇਂਜ ਓਵਰ ਖਾਨੇ ਅੰਦਰ ਜਾ ਕੇ ਤੁਸੀਂ। ਇਹ ਇਬਰਾਹਿਮ ਸੀ ਜ਼ਿਆਦਾਤਰ, ਰੋਜ਼ ਤੁਹਾਨੂੰ ਮੈਂ ਵਿਖਾਉਂਦਾ ਇਸ ਟਾਈਮ ਇੰਜ ਕਰਦੇ। ਇਬਰਾਹਿਮ ਇਬਰਾਹਿਮ ਮੋਟਰਸਾਈਕਲ 'ਤੇ ਜਾਣੀ ਜਾਂ ਗੱਡੀ 'ਤੇ ਜਾਣੀ ਦੱਸ ਕੇ, ਇੱਧਰ ਵੇਖ ਕੇ ਦੱਸਣਾ, ਇੱਧਰ ਵੇਖ ਕੇ ਦੱਸ ਤਾਂ ਹੈ ਮੁੰਡਾ ਰੋਂਦਾ ਨਾ, ਉੱਥੇ ਲੈ ਜਾ ਸੀਦਾ, ਆ ਜਾਓ ਜੀ ਗੱਡੀ 'ਤੇ ਇਹਨਾਂ ਨੂੰ ਲੈ ਲੈ। ਮੇਰਾ ਨਾਂ ਰਾਜੀ ਇਬਰਾਹਿਮ, ਹਲਾ ਚਲੀਏ ਹੈ ਜੀ। ਹੁਣ ਟਾਇਰ ਵੇਖੋ ਨਵਾਂ ਇੱਕ ਚਾੜਿਆ ਨਾ, ਇਹ ਉੱਧਰ ਲਾਇਆ ਨਾ ਸਾਈਡ, ਇਹ ਵੀ ਨਵਾਂ ਚਾੜਨਾ। ਮਜੀਦ ਨਾਲ ਨੰਬਰ ਸ਼ੰਬਰ ਵੀ ਦਿੰਦੇ ਨੇ, ਆਖਰੇ ਟਰਾਲਾ ਚਾਲਾ ਪੰਚਰ ਹੋ ਜਾਵੇ ਜੇ ਕੋਈ ਮਸਲਾ, ਟਰੈਕਟਰ 'ਤੇ ਆ ਕੇ ਵੀ ਲਾ ਜਾਂਦੇ। ਇਹ ਜੀ ਇਹਨਾਂ ਦਾ ਫੋਨ ਨੰਬਰ ਵੀ ਲਿਖਿਆ, ਤੁਸੀਂ ਉਹਨਾਂ ਨਾਲ ਰਾਬਤਾ ਕਰ ਸਕਦੇ ਹੋ। ਪੰਚਰ ਹੁੰਦਾ, ਕੋਈ ਮਸਲਾ ਬਣਦਾ, ਕੋਈ ਟਾਇਰ ਲੈਣਾ ਹੋਵੇ, ਕੋਈ ਟਿਊਬ ਲੈਣੀ ਹੋਵੇ, ਅਤੇ ਪਹੁੰਚ ਜਾਂਦੇ ਨੇ, ਆ ਕੇ ਲਾ ਵੀ ਜਾਂਦੇ ਨੇ। ਇਹ ਟੈਂਕੀ ਜਿਸ ਨਾਲ ਵਾਸ਼ ਵਾ ਭਰ ਦਿੰਦਾ ਸਾਰਾ ਸਮਾਨ ਨੇ, ਗੁਟਕੇ ਛੁਟਕੇ ਅਤੇ ਸਾਰਾ ਸਮਾਨ ਰਕਸ਼ੇ ਉੱਤੇ ਹੀ ਰੱਖਿਆ, ਵਾਸ਼ ਵਾ ਵੀ ਭਰ ਦਿੰਦਾ। ਇਹ ਬੜੀ ਸਹੂਲਤ ਹੈ, ਖਾਸ ਕਰ ਕਿਸਾਨਾਂ ਵਾਸਤੇ, ਜਿਸ ਟਾਈਮ ਵੀ ਕੋਈ ਮਸਲਾ ਬਣਦਾ ਰਸਤੇ 'ਚੋਂ, ਅਤੇ ਆ ਜਾਂਦੇ ਨੇ, ਜਾ ਕੇ ਲਾਹ ਆਉਂਦੇ ਨੇ, ਪੰਚਰ ਵਗੈਰਾ ਹੋਵੇ, ਟਾਇਰ ਵਗੈਰਾ ਕੋਈ ਲੈ ਕੇ ਜਾਣਾ ਹੋਵੇ, ਅਤੇ ਅਗਰ ਕਿਸੇ ਬਾਏ ਨੂੰ ਕੋਈ ਹੋਵੇ ਤਾਂ ਨੰਬਰ ਉਹਨਾਂ ਦਾ ਉੱਤੇ ਮੈਨਸ਼ਨ ਉਹਨਾਂ ਨੂੰ ਵਿਖਾਇਆ, ਰਾਬਤਾ ਕਰ ਸਕਦੇ ਹੋ ਵੇਖੇ ਵਾਲੀ ਦੁਕਾਨ ਦੇ ਨਾਲ। ਆਹ ਵਾ ਨਿੱਕੇ ਤੇ ਵਾਹ ਬਣੂ ਨੂੰ, ਅਤੇ ਹੈ ਥੋੜ੍ਹਾ ਵੰਡ ਪਾ ਲਿਆ ਵਾਲਾ, ਹੁਣ ਖੈਰ ਕਰੇ ਚਾਚਾ ਤਾਂ ਪਤਾ ਲੱਗ ਸੀ ਰੋਜ਼ ਜ਼ਿਆਦਾ ਜੀ, ਪੱਟੇ ਲੈਣੇ ਨਾਲ ਪਤਾ ਲੱਗ ਜਾਂਦਾ। ਆ ਜਾ ਬਾਬਾ, ਵੇੜ ਪੈ ਗਿਆ ਬੰਦੇ ਦੋ ਨੂੰ, ਉਸ ਨੀ ਮਾਣਨ ਸ਼ੱਕ ਹੋਰ ਪੈ ਗਿਆ ਬਾਈ, ਪੈ ਕੰਮ ਨਾ ਹੀ ਦੂਜਾ ਕਰੂ ਪਏ ਹੋ ਗਏ, ਚਿੜੀਆਂ ਪਈਆਂ ਚੁਗਦੀਆਂ ਮੇਰਾ ਪੁੱਤਰ ਚਿੜੀਆਂ। ਆ ਵੇਖੋ ਚਿੜੀਆਂ ਬੋਲਦੀਆਂ,
ਬਾਬਾ ਕੌੜਾ ਛੋਰ ਬਸ ਹੋ ਗਿਆ ਇਹ ਨਾਈਏ ਦਾ ਸੁੱਤਰ ਅੱਜ ਕਰ ਲੈਂਦੇ ਹਾਂ ਆ ਇੱਕ ਵਾਰੀ ਨਾ ਵੇਲਾ ਵਾ ਲੈ ਤੂੰ ਹਾਂਜੀ ਅਸੀਂ ਹੁਣ ਆਏ ਹਾਂ ਸਾਹ ਵਾਲੇ ਅੱਗੋਂ ਉਹਨਾਂ ਦੇ ਕੰਮ ਆਈ ਅਤੇ ਆਉਂਦੇ ਆਏ ਹਾਂ ਸਾਹ ਵਾਲਾ ਮਾਮੂ ਹੋਰਾਂ ਨੇ ਫੇਰੀ ਚਾਹੀਦਾ ਸੀ ਕੰਮ ਕਰਨ ਵਾਸਤੇ ਅਗਲਾ ਉਹਨਾਂ ਦਾ ਛੁੱਟੀ ਕਰ ਗਿਆ ਅਤੇ ਉਹ ਇੱਧਰ ਪਤਾ ਕਰਨ ਆਏ ਨੱਕਿਆ ਅਤੇ ਮੈਂ ਹਤਵਾਨ ਵੀ ਖਾਵੀ ਉਹਨਾਂ ਦਾ ਡੇਰਾ ਸ਼ੇਰਾ ਬਾਗ ਵਗੈਰਾ ਇਹਦੇ ਸਾਈਡ ਜ਼ਿਆਦਾ ਨੇ ਮਲਟਿਆਂ ਦੇ ਦਿਨ ਬਾਗ ਵਗੈਰਾ ਵੀ ਖਾਂਦੇ ਹਾਂ ਇਹ ਜੀ ਨਹਿਰ ਹਾਂ ਸਰ ਕਿ ਝਵਾਂ ਛੱਡਣ ਤਾਂ ਬਾਗ ਹੀ ਬਾਗ ਨੇ ਇਹ ਵੀ ਬਾਗ ਹੈ ਇਹ ਵੀ ਬਾਗ ਹੈ ਅਤੇ ਵੇਖ ਸਕਦੇ ਤੁਸੀਂ ਬਾਗ ਹੀ ਬਾਗ ਹੈ ਇਸ ਸਾਈਡ ਜ਼ਿਆਦਾ ਇਹਨਾਂ ਬਾਲਟਿਆਂ ਦੇ ਬਾਗ ਹੈ ਕਿਉਂਕਿ ਸਰਗੁੱਤ ਦੇ ਨਜ਼ਦੀਕ ਹੀ ਪਾਉਂਦਾ ਥੋੜ੍ਹਾ ਜਿਹਾ ਨਾ ਅਤੇ ਇਸ ਵਜ੍ਹਾ ਤੋਂ ਸਿਟਰਸ ਵੈਲੀ ਵੀ ਆਖਦੇ ਨੇ ਮੈਂ ਖਤੋਨੀ ਵੀ ਖਾ ਦਿਆਂ ਹੈ ਜੀ ਨਹਿਰ ਹੈ ਅਤੇ ਜੇ ਚੱਲੀ ਨਹੀਂ ਕਿਉਂਕਿ ਹੁਣ ਮੂਹਣੀ ਮੌਸਮ ਹੈ ਕੁਝ ਦਿਨਾਂ ਤੱਕ ਚੱਲ ਜਾਣਾ ਇਸ ਅਤੇ ਸਾਹਮਣੇ ਨਹਿਰ ਦੂਜੀ ਸਾਈਡ ਵੀ ਬਾਗ ਨੂੰ ਹੈ ਵੀ ਬਾਗ ਹੈ